ਪਿੰਡ ਵਾਲਿਆਂ ਨੇ ਭਾਜਪਾ ਦਾ ਬੂਥ ਨਹੀਂ ਲੱਗਣ ਦਿੱਤਾ ਅਤੇ ਭਾਜਪਾ ਵਰਕਰ ਦੀ ਕੁੱਟਮਾਰ ਵੀ ਕੀਤੀ ਹੈ। ਇਸ ਤੋਂ ਇਲਾਵਾ ਉਸ ਦੀ ਪਤਨੀ ਦੀ ਵੀ ਪਿੰਡ ਵਾਲਿਆਂ ਨੇ ਕੁੱਟਮਾਰ ਕੀਤੀ ਹੈ। ਪੀੜਤ ਭਾਜਪਾ ਵਰਕਰ ਦਾ ਕਹਿਣਾ ਹੈ ਕਿ ਪਹਿਲਾਂ ਉਹਨਾਂ ਨੇ ਸੜਕ ਤੇ ਬੂਥ ਲਗਾਇਆ ਸੀ ਪਰ ਉੱਥੇ ਵੀ ਪਿੰਡ ਵਾਲਿਆਂ ਨੇ ਬੂਥ ਨਹੀਂ ਲੱਗਣ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਬੂਥ ਆਪਣੇ ਘਰ ਲਗਾ ਲਿਆ ਪਰ ਉੱਥੇ ਵੀ ਪਿੰਡ ਵਾਲੇ ਵੜ ਗਏ ਤੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਦਾ ਸਮਾਨ ਵੀ ਚੁੱਕ ਕੇ ਲੈ ਗਏ। ਘਟਨਾ ਖਡੂਰ ਸਾਹਿਬ ਦੇ ਪਿੰਡ ਖੱਬੇ ਡੋਗਰਾ ਤੋਂ ਸਾਹਮਣੇ ਆਈ ਹੈ, ਜਿੱਥੇ ਪਿੰਡ ਦੇ ਹੀ ਲੋਕਾਂ ਨੇ ਬੀਜੇਪੀ ਦਾ ਬੂਥ ਨਹੀਂ ਲੱਗਣ ਦਿੱਤਾ ਅਤੇ ਭਾਜਪਾ ਵਰਕਰ ਦੀ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਅਸੀਂ ਵੀ ਬੂਥ ਲਾਉਣ ਗਏ ਹਾਂ ਜੀ, ਸੜਕ ਦੇ ਉੱਤੇ ਤੇ ਨਾ ਲਾਉਣ ਨਹੀਂ ਦਿੱਤਾ ਸਾਨੂੰ, ਸਾਰੇ ਸਲਾਹ ਲਈ ਪਹਿਲੋਂ ਤੇ ਡਰਾ ਕੱਲ੍ਹ ਦੀਆਂ ਧਮਕੀਆਂ ਦਿੰਦੇ ਸੀ। ਅਸੀਂ ਖੀਰ ਦੀ ਬਾਕੀ ਆਪਣੇ ਘਰ ਦੇ ਵਿੱਚ ਬੂਥ ਲਾ ਕੇ ਤੇ ਜਿਹੜੀਆਂ ਵੋਟਾਂ ਪਵਾਉਣ ਡਏ ਹਾਂ, ਇਹ ਆਣ ਕੇ ਇਕੱਠੇ ਹੋ ਗਏ ਸਾਰੇ, ਨਾਲੇ ਗਲ ਪੈ ਗਏ ਅਤੇ ਨਾਲੇ ਪਾਣੀ ਨੂੰ ਫੁੱਟ ਮਾਰ ਗਏ ਆ ਤੇ ਜਿਹੜੇ ਉਹਦੇ ਝੋਲੇ ਸਾਡੇ ਖੋਹ ਕੇ ਲੈ ਗਏ ਆ ਵੋਟਾਂ ਵਾਲੇ, ਤੇ ਇਹਨਾਂ ਨੇ ਪੋਸਟ ਵੀ ਪਾੜ ਗਏ ਸਾਡੇ ਇਸ਼ਤਿਹਾਰ, ਕਹਿੰਦਾ ਤੁਸੀਂ ਕੋਈ ਗੰਦ ਪਾਇਆ ਗਾੜੀਆਂ ਨੂੰ ਆਉਂਦੇ ਆ, ਉਹਨੂੰ ਵੋਟ ਨਹੀਂ ਪਾਉਣ ਦੇਣੀ, ਜਿੱਥੇ ਮਰਜ਼ੀ ਹੋਰ ਕਿਤੇ ਪਾਓ, ਸਾਡੇ ਆਣ ਕੇ ਨਾਲ ਪਾਓ। ਕੀ ਮੰਗ ਕਰਦੇ ਜੀ? ਹਾਂਜੀ, ਕੀ ਮੰਗ ਕਰਦੇ ਜੀ? ਮੰਗ ਆਈਆਂ ਨੇ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਘਰ ਦੇ ਵਿੱਚ ਵਿਆਹ ਕੇ ਲਾ ਲਿਆ ਵੀ ਮੇਰੇ ਘਰੇ ਲਾ ਦੇਣਾ, ਮੈਂ ਆਪਣੇ ਬੂਹੇ ਵਾਰੀ ਮੈਨੂੰ ਘਰੋਂ ਨਹੀਂ ਲਾ ਸਕਦਾ। ਉਹ ਪੰਜ ਛੇ ਜਾਣੇ ਆਏ ਆ ਇਕੱਠੇ ਹੋ ਕੇ ਇੱਧਰ ਸੜਕ ਵੱਲੋਂ ਵੋਟਾਂ ਪੈਣ ਦੇਣਾ, ਲਾਣ ਕੇ ਸਾਰਾ ਸਮਾਨ ਚੁੱਕ ਕੇ ਜੋ ਲਾਇਆ ਕੰਧਾਂ ਨਾਲ ਪੋਸਟ ਪਾ ਕੇ ਲਾ ਕੇ ਪਾ ਕੇ ਗਰਮ ਦੇ ਤੂੰ ਪੁੱਤਿਆ ਚੁੰਝਿਆ ਗੰਦ ਪਾਇਆ ਜਿੱਥੇ ਇਹਨੂੰ ਨੂੰ ਬੋਲਾ ਵੀ ਹੋਰ ਜਿੱਥੇ ਜਦ ਗੱਲ ਉੱਥੇ ਆਣ ਕੇ ਪੈਦਾ ਸਾਰਾ ਸਮਾਨ ਨਾ ਤੇਰੀ ਕੰਮ ਮੇਰੇ ਕਰਦੀ ਨਾ ਉਹ ਗੱਲ ਕਣਕ ਮਿਲਦੀ ਨਾ ਕੁਝ, ਤੇ ਜੇ ਇੱਧਰ ਹੋਣ ਲੱਗੇ ਤੇ ਇੱਧਰ ਹੋਣੀ ਹੋਣ ਆਉਂਦੇ ਹੋਣ। ਬਿਲਕੁਲ ਜੀ, ਹਜੇ ਤੱਕ ਜਿਹੜੀ ਹੈ ਸਾਰੇ ਡਿਸਟ੍ਰਿਕਟ 'ਚ 27 ਤੋਂ 30% ਦੇ ਵਿੱਚ ਜਿਹੜੀ ਪੋਲਿੰਗ ਹੁੰਦੀ ਹੈ, ਅਤੇ ਅਸੀਂ ਐਕਸਪੈਕਟ ਕਰਦੇ ਹਾਂ ਕਿ 12 ਤੋਂ 3 ਥੋੜ੍ਹੀ ਜਿਹੀ ਢਿੱਲੀ ਰਹੇਗੀ, 3 ਵਜੇ ਤੋਂ ਬਾਅਦ ਫਿਰ ਜ਼ੋਰ ਪੜੇਗੀ। ਇੱਕਾ ਦੁੱਕਾ ਮਾੜਾ ਮੋਟਾ ਕਿਤੇ ਆਪਸ 'ਚ ਕਹਿਬਾਜੀ ਜਿਵੇਂ ਪਿੰਡਾਂ 'ਚ ਹੁੰਦੀ ਹੈ ਉਹ ਹੈਗੀ ਹੈ, ਬਾਕੀ ਪੀਸਫੁਲੀ ਚੱਲ ਰਹੀ ਹੈ। ਇਹ ਪਿੰਡ 'ਚ ਕੀ ਗੱਲਬਾਤ ਹੋਈ ਹੈ? ਉਹ ਇੱਥੇ ਜੀ ਘਰੇ ਕਿਸੇ ਨੇ ਆਪਣਾ ਬੂਥ ਬਾਥ ਲਾਇਆ ਹੋਇਆ ਸੀ, ਲੋਕ ਕਹਿੰਦੇ ਉੱਥੇ ਜ਼ਮੀਨ ਦਾ ਪਾਣੀ ਪੂਣੀ ਰੋੜ ਕੇ ਸਮੱਗਰੀ ਸਮੱਗਰੀ ਲੈ ਗਏ ਆ, ਉਹ SHO ਤੋਂ ਕਰਵਾ ਰਹੇ ਹਨ। ਪਿੰਡ ਵਾਲਿਆਂ ਨੇ ਭਾਜਪਾ ਦਾ ਬੂਥ ਨਹੀਂ ਲੱਗਣ ਦਿੱਤਾ ਅਤੇ ਭਾਜਪਾ ਵਰਕਰ ਦੀ ਕੁੱਟਮਾਰ ਵੀ ਕੀਤੀ ਹੈ। ਇਸ ਤੋਂ ਇਲਾਵਾ ਉਸ ਦੀ ਪਤਨੀ ਦੀ ਵੀ ਪਿੰਡ ਵਾਲਿਆਂ ਨੇ ਕੁੱਟਮਾਰ ਕੀਤੀ ਹੈ। ਪੀੜਤ ਭਾਜਪਾ ਵਰਕਰ ਦਾ ਕਹਿਣਾ ਹੈ ਕਿ ਪਹਿਲਾਂ ਉਹਨਾਂ ਨੇ ਸੜਕ ਤੇ ਬੂਥ ਲਗਾਇਆ ਸੀ ਪਰ ਉੱਥੇ ਵੀ ਪਿੰਡ ਵਾਲਿਆਂ ਨੇ ਬੂਥ ਨਹੀਂ ਲੱਗਣ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਬੂਥ ਆਪਣੇ ਘਰ ਲਗਾ ਲਿਆ ਪਰ ਉੱਥੇ ਵੀ ਪਿੰਡ ਵਾਲੇ ਵੜ ਗਏ ਤੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਦਾ ਸਮਾਨ ਵੀ ਚੁੱਕ ਕੇ ਲੈ ਗਏ। ਘਟਨਾ ਖਡੂਰ ਸਾਹਿਬ ਦੇ ਪਿੰਡ ਖੱਬੇ ਡੋਗਰਾ ਤੋਂ ਸਾਹਮਣੇ ਆਈ ਹੈ, ਜਿੱਥੇ ਪਿੰਡ ਦੇ ਹੀ ਲੋਕਾਂ ਨੇ ਬੀਜੇਪੀ ਦਾ ਬੂਥ ਨਹੀਂ ਲੱਗਣ ਦਿੱਤਾ ਅਤੇ ਭਾਜਪਾ ਵਰਕਰ ਦੀ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਅਸੀਂ ਵੀ ਬੂਥ ਲਾਉਣ ਗਏ ਹਾਂ ਜੀ, ਸੜਕ ਦੇ ਉੱਤੇ ਤੇ ਨਾ ਲਾਉਣ ਨਹੀਂ ਦਿੱਤਾ ਸਾਨੂੰ, ਸਾਰੇ ਸਲਾਹ ਲਈ ਪਹਿਲੋਂ ਤੇ ਡਰਾ ਕੱਲ੍ਹ ਦੀਆਂ ਧਮਕੀਆਂ ਦਿੰਦੇ ਸੀ। ਅਸੀਂ ਖੀਰ ਦੀ ਬਾਕੀ ਆਪਣੇ ਘਰ ਦੇ ਵਿੱਚ ਬੂਥ ਲਾ ਕੇ ਤੇ ਜਿਹੜੀਆਂ ਵੋਟਾਂ ਪਵਾਉਣ ਡਏ ਹਾਂ, ਇਹ ਆਣ ਕੇ ਇਕੱਠੇ ਹੋ ਗਏ ਸਾਰੇ, ਨਾਲੇ ਗਲ ਪੈ ਗਏ ਅਤੇ ਨਾਲੇ ਪਾਣੀ ਨੂੰ ਫੁੱਟ ਮਾਰ ਗਏ ਆ ਤੇ ਜਿਹੜੇ ਉਹਦੇ ਝੋਲੇ ਸਾਡੇ ਖੋਹ ਕੇ ਲੈ ਗਏ ਆ ਵੋਟਾਂ ਵਾਲੇ, ਤੇ ਇਹਨਾਂ ਨੇ ਪੋਸਟ ਵੀ ਪਾੜ ਗਏ ਸਾਡੇ ਇਸ਼ਤਿਹਾਰ, ਕਹਿੰਦਾ ਤੁਸੀਂ ਕੋਈ ਗੰਦ ਪਾਇਆ ਗਾੜੀਆਂ ਨੂੰ ਆਉਂਦੇ ਆ, ਉਹਨੂੰ ਵੋਟ ਨਹੀਂ ਪਾਉਣ ਦੇਣੀ, ਜਿੱਥੇ ਮਰਜ਼ੀ ਹੋਰ ਕਿਤੇ ਪਾਓ, ਸਾਡੇ ਆਣ ਕੇ ਨਾਲ ਪਾਓ।
ਕੀ ਮੰਗ ਕਰਦੇ ਜੀ? ਹਾਂਜੀ, ਕੀ ਮੰਗ ਕਰਦੇ ਜੀ? ਮੰਗ ਆਈਆਂ ਨੇ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਘਰ ਦੇ ਵਿੱਚ ਵਿਆਹ ਕੇ ਲਾ ਲਿਆ ਵੀ ਮੇਰੇ ਘਰੇ ਲਾ ਦੇਣਾ, ਮੈਂ ਆਪਣੇ ਬੂਹੇ ਵਾਰੀ ਮੈਨੂੰ ਘਰੋਂ ਨਹੀਂ ਕੋਈ ਡਰ ਸਕਦਾ। ਜੋ ਪੰਜ ਛੇ ਜਾਣੇ ਆਏ ਆ ਇਕੱਠੇ ਹੋ ਕੇ ਇੱਧਰ ਸੜਕ ਵੱਲੋਂ ਵੋਟਾਂ ਪੈਣ ਦੇਣਾ, ਲਾਣ ਕੇ ਸਾਰਾ ਸਮਾਨ ਚੁੱਕ ਕੇ ਜੋ ਲਾਇਆ ਕੰਧਾਂ ਨੂੰ ਪੋਸਟ ਪਾਸਟ ਲਾ ਕੇ ਪਾ ਕੇ ਗਰਮ ਦੇ ਧੂਮ ਪੁੱਤਿਆ ਚੂੜਾ ਗੰਦ ਪਾਇਆ ਜਾਂਦੇ ਨੇ। ਇਹਨਾਂ ਨੂੰ ਬੋਲਾ ਬਣਾ ਜਿੱਥੇ ਮਰਜ਼ੀ ਜਦੀ ਗੱਲ ਉੱਥੇ ਆਣ ਕੇ ਪੈ ਗਿਆ ਸਾਰਾ ਸਮਾਨ ਲਾਤੇ ਨਹੀਂ ਮਿਲਦੀ ਜਾਂ ਕੰਮ ਵੀ ਕਰਦੀ ਨਾ ਆਵੇ ਉਹ ਗੱਲ ਕਣਕ ਮਿਲਦੀ ਨਾ ਆਵੇ ਕੁਝ, ਤੇ ਜੇ ਇੱਧਰ ਹੋਣ ਲੱਗੇ ਤੇ ਇੱਧਰੋਂ ਨਹੀਂ ਹੋਣ। ਬਿਲਕੁਲ ਜੀ, ਹਜੇ ਤੱਕ ਜਿਹੜੀ ਹੈ ਸਾਰੇ ਡਿਸਟ੍ਰਿਕਟ 'ਚ 27 ਤੋਂ 30% ਦੇ ਵਿੱਚ ਜਿਹੜੀ ਪੋਲਿੰਗ ਹੁੰਦੀ ਹੈ, ਅਤੇ ਅਸੀਂ ਐਕਸਪੈਕਟ ਕਰਦੇ ਹਾਂ ਕਿ 12 ਤੋਂ 3 ਥੋੜ੍ਹੀ ਜਿਹੀ ਢਿੱਲੀ ਰਹੇਗੀ, 3 ਵਜੇ ਤੋਂ ਬਾਅਦ ਫਿਰ ਜ਼ੋਰ ਪੜੇਗੀ। ਇੱਕਾ ਦੁੱਕਾ ਮਾੜਾ ਮੋਟਾ ਕਿਤੇ ਆਪਸ 'ਚ ਕਹਿਬਾਜੀ ਜਿਵੇਂ ਪਿੰਡਾਂ 'ਚ ਹੁੰਦੀ ਹੈ ਉਹ ਹੈਗੀ ਹੈ, ਬਾਕੀ ਪੀਸਫੁਲੀ ਚੱਲ ਰਹੀ ਹੈ। ਇਹ ਪਿੰਡ 'ਚ ਕੀ ਗੱਲਬਾਤ ਹੋਈ ਹੈ? ਉਹ ਇੱਥੇ ਜੀ ਘਰੇ ਕਿਸੇ ਨੇ ਆਪਣਾ ਬੂਥ ਬਾਥ ਲਾਇਆ ਹੋਇਆ ਸੀ, ਉਹ ਕਹਿੰਦੇ ਉੱਥੇ ਛਬੀਲ ਦਾ ਪਾਣੀ ਪੂਣੀ ਰੋੜ ਕੇ ਸਮੱਗਰੀ ਸਮੱਗਰੀ ਲੈ ਗਏ ਆ, ਉਹ ਐਸ ਐਚ ਜੀ ਤੋਂ ਕਰਵਾ ਰਹੇ ਹਨ। ਕੋਈ ਪੀਸਫੁਲ ਚੱਲ ਰਿਹਾ? ਹਾਂਜੀ ਹਾਂਜੀ, ਬਿਲਕੁਲ ਸਾਰਾ ਪੀਸਫੁਲ। ਓਕੇ।